चैनल जग पंजाबी देख रहे सारे ही दर्शकों नूं जगप्रीत सिंह शेरगिल दे वल्लों बहुत ही प्यार ते सत्कार भरी सत श्री अकाल। दोस्तों अज दा प्रोग्राम खास खबर ते एक नज़र लैके असीं तुहाडे लई हाजिर होए हां और अज दा प्रोग्राम जो है स्पॉन्सर किया जा रहा है पंजाब इंश्योरेंस ते रियल्टर हैरी मान हुणां दे वल्लों। सो जिससे तुसीं जानदे हो कि इस प्रोग्राम दे विच असीं कुछ एक अहम खबरां जिहड़ियां इस हफ्ते दीआं लईआं ने उहनां दे बारे गल्लबात करदे उहनां दे उप्पर विचार वटांदरा इस प्रोग्राम दे विच कीता जांदा है। सो अज वी मेरे नाल स्टूडियो दे विच बलजिंदर संघा हुणी हाजिर हो चुके ने और उहनां दे नाल कुछ एक हिंदुस्तान दीआं ते कुछ एक कैनेडा दीआं खबरां दे उप्पर गल्लबात कीती जाएगी। सो बलजिंदर संघा साहब सति श्री अकाल जी, जी आयां नूं। हाँ जी, मेरे वालों भी थैंक यू जगप्रीत शेरगिल जी ते सारे ही दर्शकों सत श्री अकाल। बहुत बहुत सत श्री अकाल जी। संगत साहब प्रोग्राम खास खबर ते एक नज़र इस हफ्ते आप लैके अपने स्रोतों के सामने हाजिर हो चुके हैं और जिस साडे स्रोते भी जानते हैं कि असी कुछ एक खबरों के उपर जी गलबात है इस प्रोग्राम करते हैं। सो अज का आप प्रोग्राम शुरू करते हुए सब तो पहली जी खबर है इस वेले जी हैडलाइन बनी हुई है जी हिंदुस्तान तो है वो बारे आप गलबात करेंगे कि हिंदुस्तान के प्रधानमंत्री डॉक्टर मनमोहन सिंह हुणी अगले हफ्ते अमेरिका के दौरे पर आ रहे हैं और उस दसया जा रहा है कि पाकिस्तान के प्रधानमंत्री नवाज शरीफ हुनी भी उस गलबात के दौरान हाजिर होंगे जिथे कि नवाज शरीफ उन्होंने गलबात होगी डॉक्टर मनमोहन सिंह की उत्थे नाल दी नाल बराक ओबामा उन्होंने यानी कि अमेरिका के राष्ट्रपति नाल भी गलबात आने वाले दिनों में की जा रही है। सो तुम दसो कि इस गलबात तो की फायदा हो सकता है जो कि मुद्दों के उपर गलबात जी है की जा रही है जी। हाँ जी शेरगिल साहब, डॉक्टर मनमोहन सिंह होना दा है अमेरिका दा पहला फेरा नहीं है, पहला भी काफ़ी बारी आ चुके हैं तो परमाणु समझौतों बारे काफ़ी चिर तो गलबात चल रही है जी जी। तो उन्होंने उपर बराक ओबामा होने नाल तो उन्होंने गलबात होगी जी। इस तो बिना जी साइड तो इंपोर्टेंट गलबात वो हैगी पाकिस्तान के प्रधानमंत्री नवाज शरीफ होना दे नाल। ठीक है जी, ठीक है जी। सो आप पिछे देखिया कि नवाज शरीफ ने काफ़ी जिदा इंट्रस्ट दिखाया है गलबात के तौर पर जो पाकिस्तान के इंडिया के लंबे समय तो जो मुद्दे चल रहे हैं चाहे वह फौजा लैके आ चाहे व्यापार लैके आ काफ़ी मतलब एक्साइटड दिख रहे हैं जी। तो यी गलबात उन्होंने अमेरिका के होनी है नवाज शरीफ उन्होंने डॉक्टर मनमोहन सिंह उन्होंने काफ़ी वधिया प्रभावशाली रिजल्ट निकल की आस हैगी है क्योंकि जो दोनों धिर पॉजिटिव ढंग गलबात करने एक दूजे को सद्दा दिंदियां जां दिलों इंट्रस्टड होंदियां तो ये हमेशा कोई ना कोई पॉजिटिव रुझान मूहरे जरूर आउंदे आ। बिल्कुल हाँ जी। सो इहदे विच इक तां हैगा कि अपना पेट्रोल का मुद्दा जिहड़ा आपां कहिंदे आ कि नवाज शरीफ उन्होंने कहा कि असीं पेट्रोल इंडिया नूं देवांगे तेल दा जिहड़ा कारोबार तो वो वास्ते उन्होंने कहा कि पाइपलाइन भी आने वाले समय के की जा सकती है पर इस टाइम असी बाय ट्रांसपोर्ट इंडिया जो सपुरद करा तेल वगैरह तो इस तो बिना जो आप देखिए कि जो दोनों बैठते हैं गलबात करना जो अपना लंबे समय तो जिदे ते दोहां देशों का बहुत बजट लग रहा वह है जी जम्मू कश्मीर का मसला तो जी वो गलबात वधिया तरीके होंगी है तो वह भी आने वाले समय के पॉजिटिव रिजल्ट निकल सकते हैं। संगत साहब तुम उन्हें जिक्र किया कि जी गलबात है डॉक्टर मनमोहन सिंह उन्हों की पाकिस्तान के प्रधानमंत्री नवाज शरीफ उन्होंने होने वाली है इस दिनों के जी मीटिंग अमेरिका के हो रही है पर अगर आप थोड़े जिहा पिछे वालों झाती मारीे जे इस वेले भी दोनों सरकारां दे वल्लों कोशिशां कीतियां जांदियां ने कि गलबात दे जरिए जिहड़े मुद्दे हुण तक जिहड़े मसले हुण तक लटकदे आए ने पाकिस्तान दे तां भारत दे उहनां दे उप्पर कोई ना कोई समझौता कीता जा सके उस वेले नाल कुछ एक ताकतां पिछे जिहे एजेंसी सिद्धां दीआं कम कर रही ने उहनूं किसे ना किसे तरीके नाल रुकावट पाउण दी कोशिश कीती जांदी है। पहलां दी गल करिए तां जिस वेले अपने प्रधानमंत्री हिंदुस्तान दे वाजपाई उहनां ने बस यात्रा करके पाकिस्तान जाणा सी और एक तो पाकिस्तान जा रहे सन दूसरे पासे कारगिल दे विच हमला कर दिता गया और हुण जिथे कि इस आने वाले हफ्ते दे विच गलबात डॉक्टर मनमोहन सिंह ते नवाज शरीफ उन्हां दी होण वाली है हुण उधरों कल जम्मू कश्मीर दे विच फिर एक हमला करके तकरीबन 15 दे करीब जिहड़ियां हुण तक खबर आईयां ने कि उस दे विच पुलिस वाले जां होर आम नागरिक जिहड़े ने मार दित्ते गए ने। सो तुसीं इस पूरी गलबात नूं किस एंगल तों देख रहे हो तुहानूं लगदा है कि एजेंसी इहनां नूं रुकावट पाउण दे विच पिछे कोई कम इहो जिहा कर रहीआं ने। हाँ जी, आपां पिछला ट्रेंड देखते हैं तो हमेशा इदां दी गल हुंदी है कि जो पाकिस्तान ते इंडिया दियां सरकारां एक दूजे दे गलबात राही नेड़े आउण दी कोशिश करदियां तो कोई ना कोई इदां दा हैपन हुंदा जिहड़ा दोहां देशां दे विच नफरत भर दिंदा। बिल्कुल। ते
ਜਿਹੜੇ ਦੇਸ਼ ਦੇ ਕਈ ਵਾਰੀ ਵਿਰੋਧੀ ਧਿਰ ਦੇ ਨੇਤਾ ਤਾਂ ਕੀ ਹੈ ਜਿਹੜੇ ਸਟਰੀਮ ਲੈਵਲ ਦੇ ਜਿਹੜੇ ਉਸ ਟਾਈਮ ਸਰਕਾਰ ਦੇ ਉਹ ਵੀ ਕਹਿਣ ਲੱਗ ਜਾਂਦੇ ਕਿ ਆਪਣੂੰ ਗੱਲਬਾਤ ਦਾ ਫਾਇਦਾ ਨਹੀਂ ਹੈਗਾ। ਬਿਲਕੁਲ ਬਿਲਕੁਲ, ਪਰ ਨਾਲ ਦੀ ਨਾਲ ਇਹ ਹੈ ਕਿ ਗੱਲਬਾਤ ਹਮੇਸ਼ਾ ਚੱਲਦੀ ਰਹਿਣੀ ਚਾਹੀਦੀ ਹੈ, ਚਾਹੇ ਇਹ ਜਿਹੜੀਆਂ ਵਿਰੋਧੀ ਤਾਕਤਾਂ, ਜੇ ਆਪਾਂ ਪਾਕਿਸਤਾਨ ਦੀ ਗੱਲ ਕਰੀਏ ਤਾਂ ਉੱਥੇ ਇਹ ਕਿਹਾ ਜਾਂਦਾ ਕਿ ISI ਤੇ ਦੂਸਰੀਆਂ ਵਿਰੋਧੀ ਤਾਕਤਾਂ ਸਰਕਾਰ ਦੇ ਉੱਪਰ ਗੱਲਬਾਤ ਰੱਖਦੀਆਂ ਹੈਗੀਆਂ ਤੇ ਉਹਨਾਂ ਨੂੰ ਖੁੱਲ੍ਹ ਕੇ ਗੱਲਬਾਤ ਕਰਨ ਨਹੀਂ ਦਿੰਦੀਆਂ ਜੋ ਕਿਸੇ ਮੁੱਦੇ ਦੇ ਉੱਪਰ ਗੱਲਬਾਤ ਰਾਹੀਂ ਸਮਝੌਤਾ ਜਾਂ ਹੱਲ ਕਰਨਾ ਚਾਹੁੰਦੀਆਂ। ਜੀ ਜੀ, ਤਾਂ ਇਹਦੇ ਵਿੱਚ ਵੀ ਜਿਹੜਾ ਕੱਲ੍ਹ ਹਮਲਾ ਹੋਇਆ ਉਹ ਵੀ ਇਹਦੇ ਨਾਲ ਹੀ ਲਿੰਕਡ ਆ, ਕਿਉਂਕਿ ਜੇ ਗੱਲਬਾਤ ਚੱਲਦੀ ਆ ਤਾਂ ਉਹਨੂੰ ਰੋਕਣ ਵਾਲੇ ਜਿਹੜੀਆਂ ਵਿਰੋਧੀ ਤਾਕਤ ਹੈਗੀਆਂ ਉਹ ਹਮੇਸ਼ਾ ਕੋਸ਼ਿਸ਼ ਕਰਦੀਆਂ ਕਿ ਜੰਮੂ ਕਸ਼ਮੀਰ ਦੇ ਵਿੱਚ ਇੱਦਾਂ ਦੀ ਹਿੰਸਾ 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 ਫੈਲਾਈ ਜਾਵੇ ਤਾਂ ਕਿ ਜਿਹੜਾ ਅਹਿੰਸਕ ਤੌਰ 'ਤੇ ਜਾਂ ਗੱਲਬਾਤ ਰਹੀ ਜਿਹੜਾ ਮੁੱਦਾ ਹੱਲ ਨਾ ਹੋਵੇ। ਠੀਕ ਹੈ ਜੀ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਜੋ ਹਿੰਸਾ ਚੱਲਦੀ ਆ ਤਾਂ ਆਪਾਂ ਗੱਲਬਾਤ ਨੂੰ ਰੋਕ ਦਈਏ, ਸੋ ਗੱਲਬਾਤ ਵੀ ਚੱਲਦੀ ਰਹਿਣੀ ਚਾਹੀਦੀ ਆ। ਜੀ ਜੀ, ਕਿਉਂਕਿ ਹੁਣ ਤੱਕ ਦੁਨੀਆ ਦਾ ਜਿਹੜਾ ਟ੍ਰੈਂਡ ਰਿਹਾ ਉਹੀ ਰਿਹਾ ਕਿ ਉਹ ਮਸਲੇ ਲੜਾਈਆਂ ਨੇ ਹੱਲ ਨਹੀਂ ਕੀਤੇ ਜਿਹੜੇ ਗੱਲਬਾਤ ਨਾਲ। ਸੋ ਆਪਾਂ ਗੱਲਬਾਤ ਦੇ ਹੱਕ ਵਿੱਚ ਹਾਂ ਕਿ ਉਹਨਾਂ ਮਸਲਿਆਂ ਕਰਕੇ ਹਿੰਸਾ ਦਿਆਂ ਕਰਕੇ ਗੱਲਬਾਤ ਕਦੇ ਵੀ ਨਹੀਂ ਰੁਕਣੀ ਚਾਹੀਦੀ। ਔਰ ਮੈਨੂੰ ਲੱਗਦਾ ਸੰਗਤ ਸਾਹਿਬ ਕਿ ਇੱਥੇ ਕੱਲ੍ਹ ਬਿਆਨ ਵੀ ਆਇਆ ਹੈ ਨਵਾਜ਼ ਸ਼ਰੀਫ ਉਹਨਾਂ ਦੇ ਵੱਲੋਂ ਔਰ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਵੱਲੋਂ ਵੀ, ਉਹ ਕਹਿੰਦੇ ਕਿ ਬੇਸ਼ੱਕ ਇਸ ਨੂੰ ਅੱਤਵਾਦੀ ਹਮਲਾ ਕਿਹਾ ਜਾ ਰਿਹਾ ਜਿਹੜਾ ਕੱਲ੍ਹ ਜੰਮੂ ਕਸ਼ਮੀਰ ਦੇ ਵਿੱਚ ਹੋਇਆ, ਪਰ ਇਸ ਦੇ ਬਾਵਜੂਦ ਵੀ ਕਹਿੰਦੇ ਕਿ ਜਿਹੜੀ ਸਾਡੀ ਗੱਲਬਾਤ ਜਿਹੜੀ ਸਾਡੀ ਮੀਟਿੰਗ ਜਿਹੜੀ ਫਿਕਸ ਹੋ ਚੁੱਕੀ ਹੈ ਉਹ ਅਸੀਂ ਗੱਲਬਾਤ ਕਹਿੰਦੇ ਹਰ ਹਾਲ ਦੇ ਵਿੱਚ ਕਰਕੇ ਹੀ ਰਵਾਂਗੇ। ਹਾਂਜੀ, ਸੋ ਇਹੀ ਆ ਜੇ ਜੇ ਪ੍ਰਧਾਨ ਮੰਤਰੀ ਦੇਸ਼ਾਂ ਦੇ ਜਿਹੜੇ ਰੋਲ ਮਾਡਲ ਆ ਜਾਂ ਜਿਹੜੇ ਨੁਮਾਇੰਦਗੀ ਕਰਦੇ ਆ ਜੋ ਇੱਦਾਂ ਦਾ ਸਟੈਪ ਲੈਂਦੇ ਹੈਗਾ ਤਾਂ ਉਹਦਾ ਉਹਨਾਂ ਦੀ ਟੀਮ ਦੇ ਉੱਪਰ ਵੀ ਵਧੀਆ ਪੋਜ਼ਿਟਿਵ ਪ੍ਰਭਾਵ ਪੈਂਦਾ ਤੇ ਜਿਹੜੀਆਂ ਢਾਹੂ ਤਾਕਤਾਂ ਦੇਸ਼ਾਂ ਨੂੰ ਲੜਾਉਣ ਦੇ ਵਿੱਚ ਜਾਂ ਜੰਮੂ ਕਸ਼ਮੀਰ ਦੇ ਮਸਲੇ ਨੂੰ ਇਸ ਢੰਗ ਨਾਲ ਪੇਸ਼ ਕਰ ਰਹੀਆਂ ਕਿ ਜਿਹਦਾ ਹੁਣ ਤੱਕ ਕੋਈ ਸਾਰਥਕ ਹੱਲ ਨਹੀਂ ਨਿਕਲ ਸਕਿਆ, ਜੇ ਦੇਸ਼ਾਂ ਦੀਆਂ ਸਰਕਾਰਾਂ ਸਟੈਂਡ ਲੈਂਦੀਆਂ ਹੈਗੀਆਂ ਗੱਲਬਾਤ ਕਰਨ ਦਾ ਤਾਂ ਉਹਦੇ ਵਧੀਆ ਰਿਜ਼ਲਟ ਆਉਣ ਵਾਲੇ ਸਮੇਂ ਦੇ ਵਿੱਚ ਨਿਕਲਣ ਦੀ ਆਪਾਂ ਆਸ ਕਰ ਸਕਦੇ ਹਾਂ। ਠੀਕ ਹੈ ਜੀ, ਇਹਦੇ ਨਾਲ ਦੀ ਨਾਲ ਸੰਗਤ ਸਾਹਿਬ ਆਪਾਂ ਥੋੜ੍ਹਾ ਜਿਹਾ ਇੱਕ ਡਿਫਰੈਂਟ ਐਂਗਲ 'ਤੇ ਇਸ ਗੱਲ ਨੂੰ ਦੇਖਦੇ ਹਾਂ। ਪ੍ਰਧਾਨ ਮੰਤਰੀ ਨੇ ਅਮਰੀਕਾ ਦੇ ਵਿੱਚ ਪਹੁੰਚ ਰਹੇ ਨੇ ਔਰ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਅਗਰ ਆਪਾਂ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਗੱਲ ਕਰੀਏ, ਉਹਨਾਂ ਨੇ ਵੀ ਕੈਨੇਡਾ ਅਤੇ ਅਮਰੀਕਾ ਦੇ ਆਪਣੇ ਫੇਰੇ 'ਤੇ ਆਉਣਾ ਸੀਗਾ ਜਿਹੜਾ ਕਿ ਬਾਅਦ ਵਿੱਚ ਉਹਨਾਂ ਨੂੰ ਰੋਕ ਦਿੱਤਾ ਗਿਆ ਔਰ ਹੁਣ ਪਤਾ ਲੱਗਿਆ ਜੀ ਕਿ ਜਿਹੜਾ ਜਸਟਿਸ ਫੋਰ ਸਿੱਖਸ ਇੱਕ ਨਾਮ ਦੀ ਔਰਗਨਾਈਜੇਸ਼ਨ ਹੈ ਅਮਰੀਕਾ ਦੇ ਵਿੱਚ ਜੋ ਕਿ ਨਿਊਯਾਰਕ ਦੇ ਵਿੱਚ ਹੈ, ਉਹਨਾਂ ਨੇ ਕੋਰਟ ਦੇ ਕੋਲੋਂ ਸਮਨ ਲੈ ਕੇ ਨੋਟਿਸ ਲੈ ਕੇ ਜਿਹੜਾ ਹੈ ਉਹਨਾਂ ਨੇ ਲਿਆ ਹੈ ਕਿ ਅਸੀਂ ਅਗਰ ਮਨਮੋਹਨ ਸਿੰਘ ਹੁਣੀ ਇੱਥੇ ਆਉਂਦੇ ਨੇ ਤਾਂ ਅਸੀਂ ਉਹਨਾਂ ਨੂੰ ਇਹ ਨੋਟਿਸ ਦੇਵਾਂਗੇ ਕਿ ਉਹਨਾਂ ਨੇ 84 ਦੇ ਵਿੱਚ ਜਿਹੜਾ ਸਿੱਖ ਕਤਲੇਆਮ ਹੋਇਆ ਉਹਨਾਂ ਦੇ ਜਿਹੜੇ ਦੋਸ਼ੀ ਸਨ ਇੱਕ ਤਾਂ ਉਹਨਾਂ ਦੀ ਮਦਦ ਕੀਤੀ ਹੈ ਪਲੱਸ ਉਹਨਾਂ ਨੂੰ ਬਚਾਉਣ ਦੇ ਵਿੱਚ ਵੀ ਕਾਂਗਰਸ ਨੇ ਪੂਰੀ ਪੂਰੀ ਉਹਨਾਂ ਦੀ ਹੈਲਪ ਕੀਤੀ ਹੈ। ਸੋ ਨੋਟਿਸ ਲਿਆ ਗਿਆ ਹੈ, ਕਹਿੰਦੇ ਕਿ ਉਹਨਾਂ ਨੂੰ ਨੋਟਿਸ ਦਿੱਤਾ ਜਾਵੇਗਾ ਹੁਣ ਪ੍ਰਧਾਨ ਮੰਤਰੀ ਹੋਣਾ ਨੂੰ, ਇਹਦੇ ਬਾਰੇ ਤੁਹਾਡੇ ਕੋਲ ਕੀ ਡਿਟੇਲਸ ਹੈਗੀਆਂ ਨੇ ਜੀ? ਹਾਂਜੀ, ਦੇਖੋ ਇਹ ਰਿਐਲਿਟੀ ਹੈਗੀ ਹੈ ਕਿ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਸਿੱਖ ਬੈਠੇ ਆ ਜਾਂ ਮਨੁੱਖਤਾ ਨੂੰ ਪਿਆਰ ਕਰਨ ਲੋਕ ਬੈਠੇ ਆ ਉਹਨਾਂ ਦੇ ਦਿਲਾਂ ਵਿੱਚ ਇਹ ਗੱਲ ਹੈਗੀ ਆ ਕਿ ਜਿਹੜਾ 84 ਦਾ ਮਸਲਾ ਸੀਗਾ ਜੀ, ਜਿਹਦੇ ਵਿੱਚ ਜਿਹਨੂੰ ਦੰਗੇ ਕਿਹਾ ਜਾਂਦਾ ਹੈਗਾ, ਪਰ ਅਸਲੀਅਤ ਦੇ ਵਿੱਚ ਦੰਗੇ ਉਹ ਹੁੰਦੇ ਆ ਜਿਹੜੇ ਦੋ ਤਰਫਾਂ ਤੋਂ ਹੋਣ, ਜਦੋਂ ਇੱਕ ਪਾਸਿਓਂ ਹੁਣ ਦੰਗੇ ਨਹੀਂ ਹੁੰਦੇ ਉਹ ਮਨੁੱਖਤਾ ਦਾ ਘਾਣ ਹੁੰਦਾ ਜੀ, ਅਤੇ ਉਹ ਮਸਲਾ ਹਰ ਇੱਕ ਮਨੁੱਖਵਾਦੀ ਲੋਕ ਆ ਜਿਹੜੇ ਜਾਂ ਜਿਹੜੇ ਸਿੱਖ ਹੈਗੇ ਉਹਨਾਂ ਦੇ ਦਿਲਾਂ ਵਿੱਚ ਹੈਗਾ ਕਿ ਸਰਕਾਰ ਨੇ ਹਜੇ ਤੱਕ ਉਸ ਮਸਲੇ 'ਤੇ ਕੋਈ ਵਧੀਆ ਕਾਰਗੁਜ਼ਾਰੀ ਨਹੀਂ ਦਿਖਾਈ ਅਤੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੋਈਆਂ। ਬਿਲਕੁਲ, ਤਾਂ ਇਸੇ ਦਾ ਹੀ ਇੱਕ ਸਿੱਟਾ ਹੈ ਕਿ ਅੱਜ ਤੋਂ 3 ਦਹਾਕੇ ਦਾ ਸਮਾਂ ਬੀਤਣ ਤੋਂ ਬਾਅਦ ਵੀ ਜਦੋਂ ਪ੍ਰਧਾਨ ਮੰਤਰੀ ਜਾਂ ਪਿੱਛੇ ਸੋਨੀਆ ਗਾਂਧੀ ਆਪਣੀ ਕਾਂਗਰਸ ਦੀ ਜੋ ਲੀਡਰ ਆ ਉਹ ਅਮਰੀਕਾ ਦੇ ਵਿੱਚ ਆਈ ਸੀ ਤਾਂ ਸਿੱਖ ਫਾਰ ਜਸਟਿਸ ਨੇ ਉਹਨਾਂ ਵਾਸਤੇ ਵੀ ਇਹ ਸਮਨ ਜਾਰੀ ਕੀਤੇ ਸੀਗੇ ਜਿਹੜੇ ਉਹਨਾਂ ਨੂੰ ਸ਼ਾਇਦ ਉਹ ਨਹੀਂ ਪਹੁੰਚਾ ਸਕੇ ਸੀਗੇ। ਤੇ ਮੈਨੂੰ ਲੱਗਦਾ ਹੈ ਕਿ ਸਮਨ ਜਿਹੜੇ ਇਹ ਉਹ ਆਪਣੇ ਜੋ ਪਹੁੰਚਾ ਰਹੇ ਉਹ ਸਹੀ ਗੱਲ ਹੈਗੀ ਆ। ਠੀਕ ਹੈ ਜੀ, ਜੇ ਆਪਾਂ ਨੂੰ ਲੱਗਦਾ ਹੈਗਾ ਕਿ ਸਾਡੇ ਨਾਲ ਨਿਆਂ ਨਹੀਂ ਹੋਇਆ ਤਾਂ ਆਪਾਂ ਨੂੰ ਇਦਾਂ ਦੇ ਮਸਲੇ ਲੈ ਕੇ ਆਉਣੇ ਚਾਹੀਦੇ ਆ, ਅਕਸਰ ਇਹਨਾਂ ਦਾ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਫਾਇਦਾ ਹੋਊਗਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਹਾਂ ਜਦੋਂ ਕਿਤੇ ਮਨੁੱਖਾਂ ਦੇ ਵਿਰੁੱਧ ਕੋਈ ਕਾਰਾ ਹੁੰਦਾ, ਚਾਹੇ ਉੱਥੇ ਉਹਨਾਂ ਸਿੱਖਾਂ ਦਾ ਕੋਈ ਦੋਸ਼ ਨਹੀਂ ਸੀਗਾ ਜਿਹਨਾਂ ਦੇ ਉੱਪਰ ਇਹ ਹਮਲੇ ਹੋਏ, ਚਾਹੇ ਦੁਨੀਆਂ 'ਚ ਕਿਤੇ ਵੀ ਇੱਦਾਂ ਦੇ ਹਮਲੇ ਹੁੰਦੇ ਆ ਉਹ ਗੈਰ ਮਨੁੱਖਵਾਦੀ ਆ, ਤੇ ਇਹਨਾਂ ਦੇ ਵਿਰੋਧ 'ਚ ਜੇ ਕੋਈ ਗੱਲ ਉਹ ਲੈ ਕੇ ਆਉਂਦੇ ਹੈਗੇ ਚਾਹੇ ਉਹਨਾਂ ਦੀ ਗੱਲ ਉੱਥੋਂ ਤੱਕ ਪਹੁੰਚਦੀ ਆ, ਮੈਨੂੰ ਨਹੀਂ ਪਤਾ ਕੋਈ ਸਫਲ ਹੋਣਗੇ ਪ੍ਰਧਾਨ ਮੰਤਰੀ ਨੂੰ ਇਹ ਸਮਨ ਦੇਣ ਦੇ ਵਿੱਚ ਜਾਂ ਨਹੀਂ, ਪਰ ਕਿਤੇ ਨਾ ਕਿਤੇ ਲੱਗਦਾ ਕਿ ਦੁਨੀਆ ਦੀਆਂ ਜਿਹੜੀਆਂ ਮਨੁੱਖਵਾਦੀ ਸ਼ਕਤੀਆਂ ਹੈਗੀਆਂ ਉਹਨਾਂ ਨੂੰ ਆਪਣਾ ਸਟੈਂਡ ਲੈਣਾ ਵੀ ਚਾਹੀਦਾ। ਸੋ ਸੰਗਤ ਸਾਹਿਬ, ਆਪਾਂ ਗੱਲ ਕੀਤੀ ਹੈ, ਮੈਂ ਇਹਦੇ ਵਿੱਚ ਇੱਕ ਤੁਹਾਡੇ ਕੋਲ ਸਵਾਲ ਹੋਰ ਪੁੱਛਣਾ ਚਾਹਾਂਗਾ ਕਿ ਜਿਸ ਤਰ੍ਹਾਂ ਜਿਹੜੇ ਜਸਟਿਸ ਫੋਰ ਸਿੱਖਸ ਜਿਹੜੀ ਹੈਗੀ ਉਹਨਾਂ ਦੇ ਵੱਲੋਂ ਜਿਹੜੇ ਸਮਨ ਦਿੱਤੇ ਜਾ ਰਹੇ ਨੇ ਡਾਕਟਰ ਮਨਮੋਹਨ ਸਿੰਘ ਹੋਰਾਂ ਨੂੰ, ਤੁਹਾਨੂੰ ਕੀ ਲੱਗਦਾ ਕਿ ਜੇ ਆਹੀ ਅਸੀਂ ਸਮਨ ਦੇਣ ਦੀ ਬਜਾਏ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ ਜਿਹੜੀ ਸਾਡੀ ਆਰਗਨਾਈਜੇਸ਼ਨਸ ਨੇ, ਅਗਰ ਹਮ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਨਾਲ ਇੱਕ ਛੋਟਾ ਜਿਹਾ ਭਾਵੇਂ ਟਾਈਮ ਉਹਨਾਂ ਕੋਲ ਥੋੜ੍ਹਾ ਜਿਹਾ ਟਾਈਮ ਲੈ ਕੇ ਅਗਰ ਫੇਸ ਟੂ ਫੇਸ ਬੈਠ ਕੇ ਇਸ ਮੁੱਦੇ ਦੇ ਉੱਪਰ ਗੱਲ ਕਰਦੇ ਔਰ ਜਿਹੜੇ ਹੋਰ NRIs ਦੇ ਮਸਲੇ ਨੇ ਉਹਨਾਂ ਦੇ ਬਾਰੇ
हाँ जी बिल्कुल, आप गल भी इस गल तो शुरू की शुरू के जी गलबात हमेशा ही पॉजिटिव रोल अदा करती है अगे वास्ते वधिया राह पैदा करने वास्ते। सो जिहड़ा ये उन्हां दा समण देण दा यह जिहड़ा ढंग आ वह सिर्फ एक संकेतक तौर पर आ कि इहदे नाल कोई प्रधानमंत्री ने अरैसट नहीं हो जाना जां कोई उन्हां ते केस नहीं चल पैना। सो यह भी रोस करन दा एक संकेतक ढंग ही आ। पर हाँ यह गल वधिया हैगी आ कि जे आपां उन्हां तों टाइम लै के ते उन्हां दे नाल बैठ के गलबात करदे आ। सो कल्ली गल 84 वाले नहीं, होर भी बहुत सारे एनआरआई दे मसले हैगे आ, होर अपने सिक्स तों बाहर पंजाब दे मसले हैगे आ और पिछले काफी दिन चर्चा दे भी रहे ने जिथे उन्होंने अपना गुस्सा जाहिर किया है बीजेपी दे नाल और पंजाब सरकार दे नाल भी, और पंजाब सरकार दे वल्लों उन्होंने खुश करने वास्ते कुछ एक अमृतसर दे विच पैकेज भी स्पैशल दिते गए ने, और हुण क्यासवाइयां लगाईयां जा रही ने जी कि नवजोत सिद्धू हुणी पार्टी भी चेंज कर सकते हैं। सो इहदे बारे तुसीं साडे दर्शकां नूं दस्सो कि इह मसला है कि जी नाराजगी किस गल दी है, और जिस तरह चोणां नेड़े आ रही ने की तुहानूं लगदा कि नवजोत सिद्धू हुणी पार्टी भी अपनी चेंज कर सकते हैं। देखो जदों हुण आपां जानदे आ कि भारत विच लोक सभा चोणां नेड़े आ, बेशक इन्हे नेड़े भी नहीं, पर पार्टियां दे विच जिहड़ी भन्न घाड़ा जां किसे भी तरह दे शिकवे गिलिया जां किसे नेता नूं उहदे नूं जां एमएलए नूं एमपी नूं एमपी लेवल ते जे कोई गुस्सा गिला तां उहनां कोले भी इह टाइम हुंदा कि असीं उहनूं जाहर करिए तां साडी इस टाइम वैल्यू पै सकदी है। जी जी जी। ते नवजोत सिद्धू बिना शक आपां देखदे आ कि भारतीय जनता पार्टी दे स्टार लेवल दे बुला रहे आ इस टाइम। तो उन्होंने जोड़े इतराज से यह कि पंजाब गवर्नमेंट ने पिछले सालों के जोड़े अमृतसर की तरक्की वास्ते प्रोजेक्टा वास्ते जी ग्रांट भेजी सी वो प्रोजेक्ट जो शुरू नहीं होए तो जो ग्रांट आ जी होर होर मतलब सिटीज के ट्रांसफर कर दी गई तो अमृतसर इग्नोर किया गया। ठीक है जी। तो उन्होंने पंजाब सरकार से काफ़ी ही अखबारों राही खुली बयानबाजी की हैगी है जिद सिंचाई भी लगती है, तो उस तो राइट वे बाद काफ़ी ज्यादा सुखबीर बादल उन्होंने पंजाब की सरकार ने अमृतसर वास्ते प्रोजेक्ट पैकेज दिते। हाँ जी, पर उन्होंने फिर इस दोबारा मोड़मा वार किया कि यह पैकेज ऐलान करन दा इन्ना फायदा नहीं है क्योंकि जो पहला इन्ने किए जा चुके उन्होंने हजे तक कोई काम नहीं होया। ठीक है जी। सो यह सारी गलबात गलबात अखीर ते भाजपा दे क्योंकि भाजपा के है गठजोड़ के नुमाइंदे अमृतसर तो राजनाथ सिंह जो भाजपा के प्रधान आ उन्होंने नाल उन्हों की मीटिंग हुई सारी गलबात हुई, पर हजे तक जो कह रहे हैं कि होर पार्टी के जाएंगे यहाँ का पत्ता हजे सामने नहीं आया। ठीक है। पर हाँ आप देखिए पंजाब लैवल से तो पंजाब कांग्रेस वालों तो आप कह सकते हैं कि थोड़े दिन पहला पीपी वालों भी उन्होंने एक अपना बेनती की गई है कि जे चाहन तो पीपी भी शामिल हो सकते हैं। ठीक है। बाकी पाने वाले समय देख देंगे कि वह अपने मुद्दे इंटरनल तौर पर अपना हल करते हैं जां नवजोत सिद्धू कोई अगला स्टेप की लेंदे आ। सो आने वाले दिनों दे विच देखा जा सकदा। ठीक है साहब, अगली गलबात करेंगे जी आपां जिहड़ा लैंड एक्विजिशन एक्ट है इंडिया दे विच उहदे विच काफ़ी सारिया तब्दीलियां जिहड़ियां ने चेंजेस जिहड़ियां ने कीतियां जा रही ने। सो पहलां साडे तुसीं दर्शकां नूं दस्सो कि उह की चेंजेस ने, और अगर वह चेंजेस दे नाल नवां बिल पास कर दिता जांदा नवां एक्ट बना दिता जांदा है तो उहदा की प्रभाव होवेगा उत्थे किसानी जीवन दे उपर, जिहड़े होर लोकां कोल उत्थे जमीनां हैगियां ने की असर पै सकदा है जिहनां दे उपर? हाँ जी, जिहड़ा लैंड एक्विजिशन बिल आ जी एक्ट आ जिन्हों आपां पंजाबी दे विच जां आपां कह लईए भूमि ग्रहण बिल आ जी, ਉਹ 1894 ਦਾ ਬਣਿਆ ਹੋਇਆ ਇੱਕ ਐਕਟ ਆ ਇੰਡੀਆ ਦੇ ਵਿੱਚ ਜਿਹਦੇ ਆਧਾਰ ਤੇ ਸਰਕਾਰ ਜਿੱਦਾਂ ਕਿਸੇ ਵੀ ਕਿਸਾਨ ਤੋਂ ਜਦੋਂ ਕੋਈ ਪ੍ਰੋਜੈਕਟ ਲਾਉਣਾ ਹੁੰਦਾ ਜਾਂ ਨਿੱਜੀ ਹੋਵੇ ਚਾਹੇ ਉਹ ਸਰਕਾਰੀ ਹੋਵੇ ਚਾਹੇ ਉਹ ਅਰਧ ਸਰਕਾਰੀ ਹੋਵੇ ਤਾਂ ਉਹ ਤੋਂ ਜ਼ਮੀਨ ਗ੍ਰਹਿਣ ਕਰ ਸਕਦੀ ਹੈ। ਠੀਕ ਹੈ ਜੀ। ਉਹ ਤੋਂ ਜ਼ਮੀਨ ਲੈ ਸਕਦੀ ਹੈ ਤੇ ਇਸ ਐਕਟ ਦੇ ਅਧੀਨ ਹੁਣ ਤੱਕ ਜਿਹੜਾ ਵੀ ਕੁਝ ਹੋਇਆ ਉਹਦੇ ਵਿੱਚ ਕਾਫੀ ਉਣਤਾਈਆਂ ਸੀਗੀਆਂ ਜਿਹਦੇ ਨਾਲ ਕਿਸਾਨਾਂ ਦੇ ਇੰਡੀਆ ਦੇ ਵਿੱਚ ਵਿਰੋਧ ਵੀ ਕੀਤੇ, ਕਿਸਾਨਾਂ ਨੇ ਰੈਲੀਆਂ ਹੋਈਆਂ ਕਾਫੀ ਵੱਡੀਆਂ, ਜਾਂ ਆਪਾਂ ਦੇਖੀਏ ਕਿ ਜਿਹੜਾ ਹੁਣ ਤੱਕ ਨਕਸਲਵਾਦ ਫੈਲਿਆ ਹੋਇਆ ਜੀ ਇੰਡੀਆ ਦੇ ਵਿੱਚ, ਸੋ ਉਹ ਵੀ ਕਿਤੇ ਨਾ ਕਿਤੇ ਆਪਣਾ ਇਹ ਜਿਹੜੀ ਭੂਮੀ ਸਰਕਾਰ ਗ੍ਰਹਿਣ ਕਰਦੀ ਹੈ ਲੋਕਾਂ ਤੋਂ ਉਹਦੇ ਨਾਲ ਜੁੜਿਆ ਹੋਇਆ ਕਿ ਉਹਨਾਂ ਦੇ ਮੁੜ
ਸਮੇਂ ਵਾਸਤੇ ਉਹ ਪ੍ਰੋਪਰ ਹੱਲ ਨਹੀਂ ਕਰਦੀ, ਉਹਨਾਂ ਨੂੰ ਪ੍ਰੋਪਰ ਜਿੱਥੋਂ ਉਜਾੜਦੀ ਆ ਉਹਨਾਂ ਦੇ ਰਹਿਣ ਵਾਸਤੇ ਵਧੀਆ ਢੰਗ ਨਾਲ ਕੋਈ ਹੱਲ ਨਹੀਂ ਕਰਦੀ, ਜਿਹਦੇ ਕਰਕੇ ਉਹ ਅਰਾਜਕਤਾ ਵੱਲ ਚਲੇ ਜਾਂਦੇ ਆ। ਠੀਕ ਹੈ ਜੀ। ਸੋ ਇਸ ਕਰਕੇ ਇਸ ਬਿੱਲ ਨੂੰ ਵਧੀਆ ਤਰੀਕੇ ਨਾਲ ਦੇਖਿਆ ਜਾ ਰਿਹਾ ਇਸ ਟਾਈਮ। ਠੀਕ ਹੈ। ਜਿਹੜੇ ਇਹਦੇ ਵਿੱਚ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ, ਕੀ ਤਬਦੀਲੀਆਂ ਨੇ ਜੀ ਉਹ? ਹਾਂਜੀ, ਦੇਖੋ ਜਿਹੜਾ ਪਹਿਲਾਂ ਭੂਮੀ ਗ੍ਰਹਿਣ ਬਿੱਲ ਆ ਉਹਦੇ ਵਿੱਚ ਇਹ ਆ ਕਿ ਸਰਕਾਰ ਜਦੋਂ ਵੀ ਚਾਹੇ, ਚਾਹੇ ਉਹ ਨਿੱਜੀ ਸੈਕਟਰ ਵਾਸਤੇ ਹੋਵੇ, ਚਾਹੇ ਉਹ ਅਰਧ ਸਰਕਾਰੀ ਸੈਕਟਰ ਵਾਸਤੇ ਹੋਵੇ, ਜਾਂ ਕਿਸੇ ਸਰਕਾਰੀ ਕੰਮ ਵਾਸਤੇ ਹੋਵੇ ਜੀ, ਕਿਸੇ ਵੀ ਟਾਈਮ ਆਪਦੀ ਮਰਜ਼ੀ ਦੇ ਨਾਲ ਕਿਸਾਨਾਂ ਤੋਂ ਜ਼ਮੀਨ ਲੈ ਸਕਦੇ ਐਕਵਾਇਰ ਕਰ ਸਕਦੇ ਹਾਂ। ਪਰ ਜਿਹੜਾ ਨਵਾਂ ਐਕਟ ਬਣਿਆ ਇਹਦੇ ਵਿੱਚ ਖੂਬੀ ਇਹ ਹੈ ਕਿ ਜੇ ਉਹਨੇ ਨਿੱਜੀ ਸੈਕਟਰ ਵਾਸਤੇ ਕੋਈ ਸਰਕਾਰ ਨੇ ਜ਼ਮੀਨ ਚਾਹੀਦੀ ਹੈ ਪ੍ਰੋਜੈਕਟ ਵਾਸਤੇ ਜੀ, ਤਾਂ ਉਹਦੇ ਵਿੱਚ ਜ਼ਰੂਰੀ ਆ ਕਿ 80% 80% ਕਿਸਾਨਾਂ ਦੀ ਸਹਿਮਤੀ ਹੋਣੀ ਚਾਹੀਦੀ ਆ। ਠੀਕ ਹੈ ਜੀ। ਤੇ ਜੇ ਉਹ ਨਿੱਜੀ ਅਤੇ ਅਰਧ ਸਰਕਾਰੀ, ਅਰਧ ਸਰਕਾਰੀ ਆਪਾਂ ਕਹਿ ਸਕਦੇ ਹਾਂ ਕਿ ਜੇ ਉਹ ਇੱਦਾਂ ਦਾ ਕੋਈ ਪ੍ਰੋਜੈਕਟ ਹੈ ਤਾਂ ਉਹਦੇ ਵਾਸਤੇ 80% ਜਿਹੜੇ ਕਿਸਾਨ ਆ, 80% ਕਿਸਾਨ ਆ ਉਹਨਾਂ ਦੀ, ਜਾਂ 70% ਕਿਸਾਨ ਸੋਰੀ, ਉਹਨਾਂ ਦੀ ਸਹਿਮਤੀ ਹੋਣੀ ਜ਼ਰੂਰੀ ਆ। ਪਰ ਇਹਦੇ ਵਿੱਚ ਸੰਘਾ ਸਾਹਿਬ ਇੱਕ ਹੋਰ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਜਿਸ ਵੇਲੇ ਸਰਕਾਰ ਦੇ ਵੱਲੋਂ ਹੁਣ ਤੱਕ ਬਹੁਤ ਸਾਰੇ ਪ੍ਰੋਜੈਕਟਾਂ ਵਾਸਤੇ ਜ਼ਮੀਨ ਅਕਵਾਇਰ ਕੀਤੀ ਗਈ ਹੈ, ਪਿੰਡਾਂ ਦੇ ਵਿੱਚ, ਈਵਨ ਸ਼ਹਿਰਾਂ ਦੇ ਵਿੱਚ ਵੀ ਜ਼ਮੀਨ ਅਕਵਾਇਰ ਕੀਤੀਆਂ ਜਾਂਦੀਆਂ ਨੇ, ਔਰ ਜਿਸ ਵੇਲੇ ਉਸਦੀ ਕੀਮਤ ਪਾਈ ਜਾਂਦੀ ਹੈ ਬਹੁਤ ਘੱਟ ਮਾਰਕੀਟ ਦੇ ਵਿੱਚ, ਕਹਿ ਲਓ ਕਿ ਅਗਰ ਤੁਸੀਂ 1 ਕਰੋੜ ਅੱਜ ਖੇਤ ਦੀ ਕੀਮਤ ਹੈਗੀ ਆ ਤਾਂ ਸਰਕਾਰ ਦੇ ਵੱਲੋਂ ਉਹਨਾਂ ਨੂੰ ਰੋਹ ਪਿੱਟ ਕੇ 40-50 ਲੱਖ ਦੇ ਕਰੀਬ ਖੇਤ ਦੀ ਕੀਮਤ ਪਾਈ ਜਾਂਦੀ ਹੈ। ਸੋ ਇਸ ਨਵੇਂ ਐਕਟ ਦੇ ਅਧੀਨ ਅਗਰ ਚੇਂਜਸ ਹੁੰਦੀਆਂ ਨੇ, ਕੀ ਜ਼ਮੀਨ ਦੀ ਕੀਮਤ ਦੇ ਵਿੱਚ ਵੀ ਚੇਂਜਸ ਕੀਤੀਆਂ ਜਾਣਗੀਆਂ ਜੀ? ਹਾਂਜੀ, ਇਹ ਨਵਾਂ ਐਕਟ ਇਸੇ ਕਰਕੇ ਕੁਛ ਵਧੀਆ ਲੱਗ ਰਿਹਾ ਕਿ ਇਹਦੇ ਵਿੱਚ ਜਿਹੜੀ ਜ਼ਮੀਨ ਦੀ ਜੋ ਕੀਮਤ ਹੋਗੀ ਉਸ ਟਾਈਮ ਉਸ ਤੋਂ 5 ਗੁਣਾ ਉਹਨਾਂ ਨੂੰ ਦਿੱਤਾ ਜਾਊਗਾ। ਯਾਨੀ ਕਿ ਤੁਸੀਂ ਸਰਕਾਰੀ ਜ਼ਮੀਨ ਦੀ ਸਰਕਾਰੀ ਵੈਲਿਊ ਦੀ ਗੱਲ ਕਰੋ, ਜੇਕਰ ਜੋ ਪ੍ਰਾਈਵੇਟ ਮਾਰਕੀਟ ਦੇ ਵਿੱਚ ਜੋ ਸਰਕਾਰੀ ਮਾਰਕੀਟ ਵੈਲਿਊ ਚੱਲ ਰਹੀ ਆ ਉਹਦੇ ਬੇਸ ਤੇ ਉਸ ਤੋਂ 5 ਗੁਣਾ ਵੱਧ ਦਿੱਤਾ ਜਾਊਗਾ। ਸੋ ਆਲਵੇਸ ਲੱਗਦਾ ਹੈਗਾ ਕਿ ਜਿਹੜੀ ਮਾਰਕੀਟ ਵੈਲਿਊ ਆ ਉਹਦੇ ਤੋਂ ਜ਼ਿਆਦਾ ਹੀ ਹੋਊਗਾ। ਸਿੰਪਲ ਅੱਖਾਂ 'ਚ ਗੱਲ ਕਰੀਏ ਕਿ ਅਗਰ ਖੇਤ ਦੀ ਅੱਜ ਕੀਮਤ 1 ਕਰੋੜ ਹੈ ਤਾਂ ਅਗਰ ਉਹ ਜ਼ਮੀਨ ਸਰਕਾਰ ਵੱਲੋਂ ਅਕਵਾਇਰ ਕੀਤੀ ਜਾਂਦੀ ਤਾਂ 5 ਗੁਣਾ ਯਾਨੀ ਕਿ 5 ਕਰੋੜ ਦੇ ਕੇ ਉਹ ਜ਼ਮੀਨ ਜਿਹੜੀ ਲਈ ਜਾਵੇਗੀ ਜੀ? ਨਹੀਂ, ਇੱਦਾਂ ਨਹੀਂ ਆਪਾਂ ਕਹਿ ਸਕਦੇ 5 ਕਰੋੜ ਲੈ ਕੇ ਜੋ ਦਿੱਤੀ ਹੈ ਉਹ ਜ਼ਮੀਨ ਲਓ, ਕਿਉਂਕਿ ਸਰਕਾਰ ਨੇ ਜਿਹੜੀ ਮਾਰਕੀਟ ਵੈਲਿਊ ਦੇਖਣੀ ਹੁੰਦੀ ਆ ਉਹਨਾਂ ਦੇ ਆਪਦੇ ਇੰਡੈਕਸ ਦੇ ਹਿਸਾਬ ਤੇ ਦੇਖਣੀ ਹੁੰਦੀ ਆ। ਉਹਦੇ ਮੁਤਾਬਕ ਇੰਨਾ ਆਪਾਂ ਜ਼ਰੂਰ ਕਹਿ ਸਕਦੇ ਕਿ ਉਹਨੂੰ ਮੁੱਲ ਸਹੀ ਮਿਲੂਗਾ। ਜਿੱਦਾਂ ਅੱਗੇ ਜੇ 1 ਕਰੋੜ ਦਾ ਕਿਸੇ ਦਾ ਕੋਈ 1 ਕਿੱਲਾ ਸਰਕਾਰ ਲੈ ਰਹੀ ਆ ਤਾਂ ਉਹਦਾ ਉਹਨੂੰ 50 ਲੱਖ ਦਿੱਤਾ ਜਾ ਰਿਹਾ, ਤਾਂ ਜ਼ਰੂਰੀ ਆ ਕਿ ਉਹਦੇ ਵਿੱਚ ਅਰਾਜਕਤਾ ਦੀ ਭਾਵਨਾ ਫੈਲੂਗੀ, ਉਸ ਦਾ ਵਿਰੋਧ ਕਰੂਗਾ। ਪਰ ਇਸ ਟਾਈਮ ਇਸ ਐਕਟ ਦਾ ਜਿਹੜਾ ਮਕਸਦ ਇਹੀ ਆ ਕਿ ਉਹਨਾਂ ਨੂੰ ਪ੍ਰੋਪਰ ਵੈਲਿਊ ਦਿੱਤੀ ਜਾਵੇ ਜਿਹੜੀ ਉਹਨਾਂ ਦੀ ਪ੍ਰਾਪਰਟੀ ਦੀ ਹੈਗੀ ਆ। ਠੀਕ ਹੈ ਜੀ। ਸੋ ਇਸ ਕਰਕੇ ਐਕਟ ਨੂੰ ਕੁਛ ਵਧੀਆ ਤਰੀਕੇ ਨਾਲ ਲਿਆ ਜਾ ਰਿਹਾ। ਅਗਲੀ ਗੱਲਬਾਤ ਮੈਂ ਤੁਹਾਡੇ ਨਾਲ ਕਰਨੀ ਚਾਹਾਂਗਾ ਜੀ ਕਿ ਅਗਰ ਆਪਾਂ ਦੁਨੀਆ ਦੇ ਵਿੱਚ ਤੁਸੀਂ ਕਿਸੇ ਵੀ ਦੇਸ਼ ਨੂੰ ਦੇਖ ਲਓ, ਅੱਜ ਕੱਲ੍ਹ ਜਿਹੜੇ ਅੱਤਵਾਦੀ ਹਮਲੇ ਨੇ ਜੀ ਇੱਕ ਆਮ ਗੱਲ ਬਣ ਕੇ ਰਹਿ ਗਈ ਹੈ, ਚਾਹੇ ਆਪਾਂ ਅਮਰੀਕਾ ਦੀ ਗੱਲ ਕਰੀਏ, ਇੱਥੇ ਵੀ ਆਪਾਂ ਨੂੰ ਆਏ ਦਿਨ ਖਬਰਾਂ ਮਿਲਦੀਆਂ ਨੇ ਕਿ ਫਲਾਨੀ ਜਗ੍ਹਾ ਅਟੈਕ ਹੋਇਆ ਜਿਸ ਵਿੱਚ ਇੰਨੇ ਨਿਰਦੋਸ਼ ਲੋਕ ਮਾਰੇ ਗਏ ਨੇ, ਸਕੂਲਾਂ ਦੇ ਵਿੱਚ ਸ਼ੂਟਿੰਗਾਂ ਹੋ ਰਹੀਆਂ ਨੇ, ਸ਼ਾਪਿੰਗ ਮਾਲਸ ਦੇ ਵਿੱਚ ਸ਼ੂਟਿੰਗਾਂ ਹੋ ਰਹੀਆਂ ਨੇ, ਜਾਂ ਆਪਾਂ ਪਾਕਿਸਤਾਨ ਦੀ ਗੱਲ ਕਰੀਏ ਉੱਥੇ ਵੀ ਇੱਦਾਂ ਦੀਆਂ ਖਬਰਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਪਰ ਰੀਸੈਂਟ ਹੁਣ ਇਸੀ ਹਫ਼ਤੇ 2 ਦਿਨ ਪਹਿਲਾਂ ਨੈਰੋਬੀ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਵਾਪਰੀ ਹੈ ਜਿਸ ਦੇ ਵਿੱਚ ਸ਼ਾਪਿੰਗ ਮਾਲ ਦੇ ਵਿੱਚ ਜਾ ਕੇ ਇੱਕ ਵਿਅਕਤੀ ਦੇ ਵੱਲੋਂ ਕਹਿੰਦੇ ਗੋਲੀਆਂ ਚਲਾਈਆਂ ਗਈਆਂ ਔਰ ਤਕਰੀਬਨ 70 ਦੇ ਕਰੀਬ ਲੋਕ ਉਹਦੇ ਵਿੱਚ ਮਾਰੇ ਗਏ ਅਤੇ 250 ਤੋਂ ਵੱਧ ਉਹਦੇ ਵਿੱਚ ਕਹਿੰਦੇ ਜ਼ਖਮੀ ਹੋਏ ਨੇ। ਸੋ ਉੱਥੇ ਜਿਹੜਾ ਇਹ ਅੱਤਵਾਦੀ ਹਮਲਾ ਹੋਇਆ ਹੈ ਜਾਂ ਕਹਿ ਲਓ ਕਿ ਕਿਸੇ ਵਿਅਕਤੀ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਇਹਦਾ ਕੀ ਕਾਰਨ ਕੀ ਹੈ ਜੀ? ਕੁਛ ਡਿਟੇਲਸ ਤੁਹਾਡੇ ਪਾਸ ਹੈਗੀਆਂ ਇਹਦਾ ਕਿ ਕਿਉਂ ਹਮਲਾ ਹੋਇਆ ਜੀ ਉਹ? ਹਾਂਜੀ, ਦੇਖੋ ਜਦੋਂ ਇਹਦੀਆਂ ਪਹਿਲੀਆਂ ਖਬਰਾਂ ਆਈਆਂ ਤਾਂ ਇਹੀ ਸੀਗਾ ਕਿ ਕਾਫੀ ਜ਼ਿਆਦਾ ਅੱਤਵਾਦੀ ਜਿਹੜੇ ਉਹ ਕਾਫੀ ਵੱਡਾ ਸ਼ੋਪਿੰਗ ਮਾਲ ਆ ਉਹ ਨੈਰੋਬੀ ਦਾ ਕੀਨੀਆ ਦੇ ਵਿੱਚ ਜੀ, ਤੇ ਉਹਦੇ ਵਿੱਚ ਦਾਖਲ ਹੋਏ ਆ ਜਿਹੜੇ ਅੰਧਾਧੁੰਦ ਗੋਲੀਆਂ ਚਲਾ ਕੇ ਇਨਸਾਨਾਂ ਨੂੰ ਮਾਰ ਰਹੇ ਆ, ਤੇ ਉਹਨਾਂ ਨੇ ਕਾਫੀ ਮਨੁੱਖਾਂ ਨੂੰ ਜਿੱਦਾਂ ਅੰਦਰ ਕੈਦ ਕਰਕੇ ਵੀ ਰੱਖਿਆ ਹੋਇਆ। ਠੀਕ ਹੈ ਜੀ। ਸੋ ਤੁਸੀਂ ਪੁੱਛ ਰਹੇ ਸੀ ਕਿ ਇਹਦਾ ਕਾਰਨ ਕੀ ਹੋ ਸਕਦਾ? ਦੇਖੋ ਸਾਰੀ ਦੁਨੀਆ ਦੇ ਵਿੱਚ ਆਪਾਂ ਗੱਲ ਪਹਿਲਾਂ ਤੁਸੀਂ ਕੀਤੀ ਆ ਕਿ ਹਮਲੇ ਹੋ ਰਹੇ ਆ, ਬੇਸ਼ੱਕ ਮਨੁੱਖਤਾ ਦੇ ਤੌਰ ਤੇ ਆਪਾਂ ਇਹਨਾਂ ਦੀ ਨਿੰਦਾ ਕਰਦੇ ਹਾਂ, ਇਹ ਮਨੁੱਖ ਵਿਰੋਧੀ ਹਮਲੇ ਆ। ਮੈਂ ਦਰਅਸਲ ਸੰਗਤ ਸਾਹਿਬ ਨੈਰੋਬੀ ਦੀ ਗੱਲ ਇਸ ਕਰਕੇ ਕੀਤੀ ਕਿਉਂਕਿ ਨੈਰੋਬੀ ਇੱਕ ਬੜਾ ਸਾਇਲੈਂਟ ਜਿਹਾ ਦੇਸ਼ ਹੈ ਔਰ ਕਦੀ ਕਿੰਨੀਆਂ ਖਬਰਾਂ ਦੇ ਵਿੱਚ ਵੀ ਮੈਨੂੰ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੀ ਘਟਨਾਵਾਂ ਉੱਥੇ ਪਹਿਲਾਂ ਵਾਪਰੀਆਂ ਨੇ, ਪਹਿਲੀ ਵਾਰ ਇਸ ਤਰ੍ਹਾਂ ਦੀ ਉੱਥੇ ਕੋਈ ਘਟਨਾ ਹੋਈ, ਇਸ ਕਰਕੇ ਮੈਂ ਇਹਦੇ ਬਾਰੇ ਥੋੜ੍ਹੀ ਗੱਲਬਾਤ ਡਿਟੇਲ ਤੁਹਾਡੇ ਕੋਲੋਂ ਲੈਣ ਚਾਹੁੰਦਾ ਸੀਗਾ ਜੀ। ਹਾਂਜੀ, ਉਹ ਕਾਰਨ ਇਹ ਹੈ ਕਿ ਜਿਹੜੀ ਬਾਅਦ ਦੇ ਵਿੱਚ ਗੱਲ ਆਈ ਹੈ ਕਿ ਪਹਿਲਾਂ ਇਸ ਨੂੰ ਤਾਲਿਬਾਨ ਦੇ ਡਾਇਰੈਕਟਲੀ ਨਾਲ ਜੋੜ ਕੇ ਦੇਖਿਆ ਜਾ ਰਿਹਾ ਸੀਗਾ ਕਿ ਉਹਨਾਂ ਦਾ, ਪਰ ਬਾਅਦ ਵਿੱਚ ਜਿਹੜੀ ਗੱਲ ਸਾਹਮਣੇ ਹੋਈ ਹੈ ਕਿ ਸੋਮਾਲੀਆ ਦੀਆਂ ਜਿਹੜੀਆਂ ਕੀਨੀਆ ਦੀਆਂ ਫੌਜਾਂ ਹੈਗੀਆਂ ਉਹ ਸੋਮਾਲੀਆ ਜਿਹੜਾ ਨਾਲ ਕੰਟਰੀ ਆ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਲੋੜਵੰਦ ਦਖਲ ਅੰਦਾਜ਼ੀ ਕਰ ਰਹੀਆਂ। ਠੀਕ ਹੈ ਜੀ। ਜਿਹਦੇ ਕਰਕੇ ਉੱਥੋਂ ਦੇ ਜਿਹੜੇ ਲੋਕ ਹੈਗੇ ਉਹਨਾਂ ਦੇ ਵਿੱਚ ਗੁੱਸਾ ਹੈਗਾ ਜੀ, ਤੇ ਇਹ ਜਿਹੜਾ ਹਮਲਾ ਹੈ ਮਨੁੱਖਤਾ ਦੇ ਲਈ, ਚਾਹੇ ਕਲੰਕ ਆ ਮਨੁੱਖਤਾ ਦੇ ਮੱਥੇ ਤੇ ਇਹ ਹਮਲਾ ਜੀ, ਤੇ ਇਹ ਉਹਦੇ ਨਾਲ ਲਿੰਕ ਕਰਕੇ ਦੇਖਿਆ ਜਾ ਰਿਹਾ ਕਿ ਉਹ ਇਹ ਹਮਲਾ ਹੋਣ ਦਾ ਕਾਰਨ ਇਹ ਹੈ ਕਿ ਉਹ ਫੌਜਾਂ ਨਰੋਕੀਨੀਆ ਦੀਆਂ ਫੌਜਾਂ ਸੋਮਾਲੀਆ ਦੇ ਵਿੱਚ
ਤੇ ਆਪਾਂ ਇਸ ਹਮਲੇ ਦੀ ਨਿੰਦਾ ਹੀ ਕਰ ਸਕਦੇ ਹਾਂ। ਬਿਲਕੁਲ ਜੀ ਸੰਗਤ ਸਾਹਿਬ, ਵੈਸੇ ਪ੍ਰੋਗਰਾਮ ਦਾ ਸਮਾਂ ਵੀ ਸਮਾਪਤੀ ਦੇ ਵੱਲ ਪਹੁੰਚਦਾ ਜਾ ਰਿਹਾ ਜੀ, ਮੈਂ ਅਖੀਰ ਦੇ ਵਿੱਚ ਗੱਲਬਾਤ ਇੱਥੇ ਕਰਨੀ ਚਾਹਾਂਗਾ ਜੀ ਆਪਣੇ ਸ਼ਹਿਰ ਕੈਲਗਰੀ ਦੀ। ਔਰ ਕੈਲਗਰੀ ਦੇ ਵਿੱਚ ਵੀ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੀਆਂ ਜਿਹੜੀਆਂ ਇਲੈਕਸ਼ਨਸ ਨੇ ਜੀ ਆਲਮੋਸਟ ਆਲਮੋਸਟ ਆ ਚੁੱਕੀਆਂ ਨੇ, ਸੋ ਉਸ ਇਲੈਕਸ਼ਨ ਦੇ ਬਾਰੇ ਤੁਸੀਂ ਥੋੜ੍ਹੀ ਡਿਟੇਲ ਦਿਓ ਕਿ ਇਲੈਕਸ਼ਨਸ ਕਦੋਂ ਹੋ ਰਹੀਆਂ ਨੇ ਔਰ ਕਿਹੜੇ ਕਿਹੜੇ ਮੁੱਦਿਆਂ ਦੇ ਉੱਪਰ ਇਲੈਕਸ਼ਨ ਜਿਹੜੀ ਐਤਕੀ ਲੜੀ ਜਾ ਰਹੀ ਹੈ ਜੀ। ਭਾਈ ਦੇਖੋ ਜਗਪ੍ਰੀਤ ਸ਼ੇਰਗਲ ਜੀ, ਗੱਲ ਇਹ ਨਹੀਂ ਹੈਗੀ ਕਿ ਚੋਣਾਂ ਆ ਰਹੀਆਂ, ਚੋਣਾਂ ਆਉਣਗੀਆਂ, ਚੋਣਾਂ ਹੋਣਗੀਆਂ ਜਾਂ ਸਰਬਸੰਮਤੀ ਹੁੰਦੀ ਆ, ਕਮੇਟੀ ਬਣਦੀ ਆ। ਸੋ ਜਿਹੜੀ ਗੱਲ ਆ ਉਸ ਤੋਂ ਬਾਅਦ ਸ਼ੁਰੂ ਹੁੰਦੀ ਆ ਕਿ ਜਦੋਂ ਕਮੇਟੀ ਬਣਦੀ ਆ ਕਿ ਜਿਹੜਾ ਪ੍ਰਧਾਨ ਬਣਦਾ ਜਾਂ ਜਿਹੜੀ ਕਮੇਟੀ ਆਉਂਦੀ ਉਹਦੀ ਸੋਚ ਕਿੱਥੇ ਖੜੀ ਆ, ਕਿੰਨੀ ਸਾਰਥਕ ਹੈਗੀ ਆ, ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹ ਗੁਰਦੁਆਰੇ ਨਾਲ ਸੰਬੰਧਿਤ ਚੋਣਾਂ ਇੱਕ ਧਾਰਮਿਕ ਮਸਲਾ ਹੈਗਾ ਜੀ, ਸੋ ਕਮੇਟੀ ਜਿਹੜੀ ਬਣਦੀ ਹੈ ਕਿ ਉਹਦੇ ਪ੍ਰਧਾਨ ਕੋਲ ਜਾਂ ਉਸ ਕਮੇਟੀ ਦੇ ਜਿਹੜੇ ਮੈਂਬਰ ਬਣਦੇ ਆ ਉਹਨਾਂ ਦੀ ਸੋਚ ਕਿੱਥੇ ਖੜੀ ਆ ਤੇ ਉਹਨਾਂ ਕੋਲ ਟਾਈਮ ਕਿੰਨਾ ਹੈਗਾ। ਠੀਕ ਹੈ ਜੀ। ਜਿਵੇਂ ਆਪਾਂ ਦੇਖ ਰਹੇ ਹਾਂ ਕਿ ਜਿਹੜੀ ਯੰਗ ਜਨਰੇਸ਼ਨ ਆ ਜਾਂ ਆਪਾਂ ਕਹਿ ਲਈਏ ਕਿ ਉਹ ਗੁਰਦੁਆਰਿਆਂ ਤੋਂ ਦੂਰ ਜਾ ਰਹੀ ਆ, ਆਪਾਂ ਦੇਖਦੇ ਹਾਂ ਗੁਰਦੁਆਰਾ ਸਾਹਿਬ ਜਾਂਦੇ ਜਾਂ ਕਿੱਥੇ ਜਾਂਦੇ ਆ ਕਿ ਯੰਗ ਜਨਰੇਸ਼ਨ ਲਈ ਉਹਨਾਂ ਕੋਲ ਕੋਈ ਵਧੀਆ ਪਲੇਟਫਾਰਮ ਨਹੀਂ ਹੈਗਾ ਜਿਹਦੇ ਨਾਲ ਆਪਾਂ ਉਹਨਾਂ ਨੂੰ ਸਿੱਖਿਜ਼ਮ ਦੇ ਨਾਲ ਜੋੜ ਸਕੀਏ। ਠੀਕ ਹੈ ਜੀ। ਸੋ ਇਹਦੇ ਵਾਸਤੇ ਜੋ ਕੋਈ ਕਮੇਟੀ ਬਣਦੀ ਆ, ਮਿਹਨਤ ਇਹ ਹੈ ਕਿ ਉਹਨਾਂ ਨੂੰ ਇਸ ਗੱਲ ਵਾਲੀ ਪੂਰਾ ਧਿਆਨ ਦੇਣਾ ਚਾਹੀਦਾ ਤੇ ਕਈ ਜਿਹੜੀਆਂ ਰੈਗੂਲਰ ਜਿਹੜੀਆਂ ਲੰਗਰ ਦੀ ਮਰਿਆਦਾ ਹੋ ਗਈ ਜਾਂ ਆਪਣਾ ਹੋਰ ਗੁਰਦੁਆਰੇ ਦੀਆਂ ਇੰਟਰਨਲ ਨਿੱਕੀਆਂ ਮੋਟੀਆਂ ਹੈਗੀਆਂ ਸਮੱਸਿਆਵਾਂ ਹੈਗੀਆਂ, ਹਾਂਜੀ, ਉਹਨਾਂ ਨਾਲੋਂ ਉਹਨਾਂ ਨੂੰ ਹੱਲ ਕਰਨਾ ਵੀ ਬੇਸ਼ੱਕ ਜ਼ਰੂਰੀ ਆ, ਪਰ ਜਿਹੜਾ ਵੱਡਾ ਫੋਕਸ ਹੈ ਇਸ ਗੱਲ 'ਤੇ ਰੱਖਣਾ ਚਾਹੀਦਾ ਕਿ ਜੇ ਆਪਾਂ ਹੁਣ ਵਿਦੇਸ਼ਾਂ ਵਿੱਚ ਰਹਿੰਦੇ ਹਾਂ, ਆਪਾਂ ਪੰਜਾਬ ਦੀ ਧਰਤੀ ਤੋਂ ਜਿੱਥੇ ਸਿੱਖਜ਼ਮ ਤੋਂ ਦੀ ਬੇਸ ਧਰਤੀ ਆ ਉੱਥੋਂ ਉੱਠ ਕੇ ਆਪਾਂ ਬਾਹਰਲੇ ਦੇਸ਼ਾਂ ਵਿੱਚ ਆਏ ਹਾਂ, ਇੱਥੇ ਆ ਕੇ ਆਪਾਂ ਦੇਖਿਆ ਕਿ ਪਿਛਲੇ ਹਫ਼ਤੇ ਅਮੈਰੀਕਾ ਦੇ ਵਿੱਚ ਇੱਕ ਹਮਲਾ ਵੀ ਹੋਇਆ ਸਿੱਖ ਦੇ ਉੱਪਰ, ਸਿਰਫ ਇਸ ਕਰਕੇ ਹੋਇਆ ਕਿ ਉਹਦੀ ਪਛਾਣ ਨੂੰ ਮਿਕਸ ਕੀਤਾ ਗਿਆ। ਠੀਕ ਹੈ ਜੀ, ਕਿਉਂਕਿ ਅਸੀਂ ਸਿੱਖ ਬੇਸ਼ੱਕ ਹੈ ਪਰ ਅਸੀਂ ਆਪਣੀ ਪਛਾਣ ਜਿਹੜੀ ਹਾਲੇ ਤੱਕ ਅਸੀਂ ਦੁਨੀਆਂ ਨੂੰ ਦੱਸ ਨਹੀਂ ਸਕੇ ਕਿ ਅਸੀਂ ਐਕਚੁਅਲ ਹੈ ਕੀ ਚੀਜ਼। ਹਾਂਜੀ, ਉਹੀ ਗੱਲ ਮੈਂ ਕਰਨੀ ਚਾਹੁੰਦਾ ਕਿ ਜੇ ਕਮੇਟੀਆਂ ਬਣਦੀ ਆ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਉਹਨਾਂ ਦਾ ਮੇਨ ਫੋਕਸ ਇਹ ਹੋਣਾ ਚਾਹੀਦਾ ਕਿ ਜੋ 2 ਸਾਲ ਵਾਸਤੇ ਚੁਣਿਆ ਗਿਆ ਉਹਨਾਂ 2 ਸਾਲਾਂ ਦੇ ਵਿੱਚ ਕੋਈ ਉਹ ਇੱਦਾਂ ਦੇ ਪ੍ਰੋਜੈਕਟ ਲੈ ਕੇ ਆਉਣ, ਚਾਹੇ ਇੱਦਾਂ ਦੀਆਂ ਦਸਤਾਵੇਜ਼ੀ ਫਿਲਮਾਂ ਬਣਾਉਣ ਜਿਹੜੀਆਂ ਆਪਣੀ ਕਮਿਊਨਿਟੀ ਤੋਂ ਬਾਹਰ ਜਾ ਕੇ ਵੀ ਲੋਕਾਂ ਨੂੰ ਦਿਖਾਈਆਂ ਜਾਣ, ਜਿਨ੍ਹਾਂ ਦੇ ਨਾਲ ਉਹਨਾਂ ਨੂੰ ਪਤਾ ਲੱਗੇ ਕਿ ਸਿੱਖ ਕੌਣ ਹੈ ਤੇ ਕੀ ਹੈ ਜੀ, ਕਿਉਂਕਿ ਸਿੱਖ ਦਾ ਜਿਹੜਾ ਅਕਸ ਆ ਉਹ ਜਿਹੜੀਆਂ ਆਪਣੇ ਯੂਟਿਊਬ ਦੇ ਉੱਪਰ ਲੜਾਈਆਂ ਦੀਆਂ ਪਿਕਚਰਾਂ ਪਾਈਆਂ ਜਾਂਦੀਆਂ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਲੜਾਈ ਦੀਆਂ ਪਾਈਆਂ ਜਾਂਦੀਆਂ, ਉਹਨਾਂ ਨਾਲ ਅਕਸ ਬਹੁਤ ਖਰਾਬ ਹੋ ਰਿਹਾ ਕਿ ਇਹ ਲੜਾਈ ਪੜ੍ਹਾਈ ਕਰਦੇ ਆ ਗੁਰਦੁਆਰਿਆਂ ਦੇ ਵਿੱਚ। ਠੀਕ ਹੈ ਜੀ, ਪਰ ਅਸਲੀਅਤ ਇਹ ਹੈ ਕਿ ਦਸਤਾਵੇਜ਼ੀ ਫਿਲਮਾਂ ਬਣਾ ਕੇ ਸਿਆਸਤ ਤੋਂ ਬਾਹਰ ਨਿਕਲ ਕੇ ਜਦੋਂ ਕਮੇਟੀ ਚੁਣੀ ਜਾਂਦੀ ਹੈ ਸਾਰਿਆਂ ਨੂੰ ਸਾਂਝੇ ਯਤਨ ਕਰਨੇ ਚਾਹੀਦੇ ਆ ਕਿ ਉਹਨਾਂ ਦੇ ਨਾਲ ਦੂਸਰੀਆਂ ਜਿਹੜੀਆਂ ਕਮਿਊਨਿਟੀਜ਼ ਹੈਗੀਆਂ ਉਹਨਾਂ ਨੂੰ ਦੱਸਿਆ ਜਾਵੇ ਕਿ ਅਸਲ ਵਿੱਚ ਸਿੱਖ ਮਿਸ ਦਾ ਕੀ ਮਸਤਵਾ, ਸਿੱਖ ਕਿੱਦਾਂ ਪੈਦਾ ਹੋਇਆ ਅਤੇ ਸਿੱਖ ਇੱਕ ਇੱਦਾਂ ਦਾ ਮਨੁੱਖ ਆ ਜਿਹੜਾ ਸਭ ਤੋਂ ਪਹਿਲਾਂ ਇਹ ਇਨਸਾਨੀਅਤ ਦਾ ਭਲਾ ਚਾਹੁੰਦਾ ਹੈਗਾ ਅਤੇ ਲੜਾਈ ਪੜ੍ਹਾਈ ਇਹਦਾ ਕੋਈ ਬਹੁਤਾ ਆਧਾਰ ਨਹੀਂ ਹੈਗਾ। ਠੀਕ ਹੈ, ਇਹ ਤਾਂ ਬਾਅਦ ਦੀਆਂ ਗੱਲਾਂ ਆ ਜਾਂਦੀਆਂ, ਚਾਹੇ ਆਪਣੇ ਗੁਰੂਆਂ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈਗਾ ਅਤੇ, ਪਰ ਪਹਿਲੀ ਗੱਲ ਇਹ ਹੈ ਕਿ ਸਿੱਖਿਜ਼ਮ ਬਾਰੇ ਸਹੀ ਪਿਕਚਰ ਜਿੰਨਾ ਚਿਰ ਨਹੀਂ ਦਿੰਦੇ ਉਨਾ ਚਿਰ ਜਿਹੜੇ ਇੱਦਾਂ ਆਪਣੇ ਬਾਹਰ ਹਮਲੇ ਹੁੰਦੇ ਆ ਸਿੱਖਾਂ ਦੇ ਉੱਪਰ, ਸਿੱਖਾਂ ਦੀ ਪਛਾਣ ਉੱਪਰ ਹਮਲੇ ਹੁੰਦੇ ਆ, ਸੋ ਉਹ ਘੱਟ ਨਹੀਂ ਹੋਣਗੇ। ਠੀਕ ਹੈ ਜੀ, ਸੋ ਖੈਰ ਇਹ ਤਾਂ ਜੀ ਸਾਡਾ ਅੱਜ ਦਾ ਪ੍ਰੋਗਰਾਮ ਖਾਸ ਖਬਰ 'ਤੇ ਇੱਕ ਨਜ਼ਰ, ਆਸ ਕਰਦਾ ਕਿ ਤੁਸੀਂ ਅੱਜ ਦੀ ਇਸ ਗੱਲਬਾਤ ਨੂੰ ਇਸ ਵਿਚਾਰ ਵਟਾਂਦਰੇ ਨੇ ਜ਼ਰੂਰ ਪਸੰਦ ਕੀਤਾ ਹੋਵੇਗਾ, ਔਰ ਸੰਗਤ ਸਾਹਿਬ ਤੁਸੀਂ ਵੀ ਆਪਣਾ ਸਮਾਂ ਕੱਢ ਕੇ ਆਏ ਸਟੂਡੀਓ ਦੇ ਵਿੱਚ, ਇੰਨੀ ਖੂਬਸੂਰਤ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਗੱਲਾਂ ਬਾਤਾਂ ਵਿੱਚ ਡਿਟੇਲ ਦਿੱਤੀ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਧੰਨਵਾਦ ਜਗਪ੍ਰੀਤ ਸ਼ੇਰਗਿੱਲ ਜੀ, ਅਤੇ ਸਾਡੇ ਵੱਲੋਂ ਦੋਹਾਂ ਵੱਲੋਂ ਹੀ ਫਿਰ ਇੱਕ ਵਾਰ ਫਿਰ ਧੰਨਵਾਦ ਦਰਸ਼ਕਾਂ ਦਾ, ਥੈਂਕ ਯੂ। ਜੀ ਹਾਂ ਦੋਸਤੋ, ਇਹ ਸੀਗਾ ਜੀ ਸਾਡਾ ਅੱਜ ਦਾ ਪ੍ਰੋਗਰਾਮ ਖਾਸ ਖਬਰ 'ਤੇ ਇੱਕ ਨਜ਼ਰ, ਮੈਨੂੰ ਇੱਥੇ ਹੀ ਤੁਸੀਂ ਦਿਓ ਅੱਗੇ, ਅਗਲੇ ਹਫ਼ਤੇ ਫਿਰ ਤੁਹਾਡੇ ਨਾਲ ਮੁਲਾਕਾਤ ਹੋਵੇਗੀ, ਤੁਸੀਂ ਦੇਖਦੇ ਰਹੋ ਚੈਨਲ ਜੱਗ ਪੰਜਾਬੀ, ਸਤਿ ਸ਼੍ਰੀ ਅਕਾਲ।